हेलो स्टूडेंट्स, पिछली वीडियो दे विच असीं पार्ट नौवां अल चैप्टर दा जिहड़े सी पूरा पढ़ लिया सी। इस वीडियो दे विच असीं इस चैप्टर दे जिहड़ी आ बैक एक्सरसाइज जिहड़ी ओह करांगे। तुसीं अपनी पेन कॉपी अपने नाल रख लो ते इहदे पॉइंट्स जिहड़े आ ओह नोट करते जाओ। पहला असीं जिहड़े आ शब्द अर्थ जिहड़े आ उहनां नूं असीं पढ़ांगे। पहला जिहदा लिखिआ अजनबी, अणजाण आदमी। अल किसी का पुट्ठा जिहा ना, जिदा कि इस चैप्टर देखिया। टब्बर परिवार, कसब धंधा जो भी काम करते हैं, कोई लुहार का कोई किसी प्रकार का। दौलतखाना रहने वाली थान, ताड़ा घर जगह एड्रैस। सिलसिले संबंध, पला छड़ा के खैड़ा छड़ा के यानी पिछा छड़ा के नट जाना। खिसक जाना, चले जाना। वाकया घटना वापरनी कोई। जख्मी कर गया, दिल ते चोट ला गया। मायूस निराशा, टकोर मारद्या निरोहे जिहे गल करनी यानी किसी नूं कह लो कि पॉइंट करना, किसी नूं कोई बुरी गल कहनी। शरीफ भला मानस। मामला मसला, ओपरा पराया। मूँह संभाल के बोलना, सोच के गल करनी, सोच समझ के गल करनी। आचार व्यवहार, साडा रवैया, साडा करैक्टर। संकोच सोच समझ के। तमीज़ अकल, गल ते मिट्टी पाउणी, गल नूं खत्म करना। कारनामे काम, कुल खानदान। ते इत्थे जिहड़ा शब्द लिखिआ ना सरदे पुजदे, इह वी क्वेश्चन ही है ते अमीर उहदा आंसर। कुल्ला कोठरी ते पिछोकड़ पिछला समा। इह सी तुहाडे शब्द अर्थ। इस तो बाद असीं जिहड़े बहुविकल्पी प्रश्न उहनां नूं करांगे। पहला है अजनबी पिंड विच की करन आया सी, रिश्ता जोड़न आया सी। ओह अजनबी की सुन के वापस चला गया, चोरां दी अल। उस आदमी दे पिंड विच रिश्ता ना करन दा किस नूं दुख होया? एक बजुर्ग नूं। गल ते मिट्टी पाउण दा की अर्थ है? गल नूं खत्म करना। आचार व्यवहार का की अर्थ है? रवैया। इस तो बाद है समॉल क्वेश्चन आंसर। जड़ा पहला है उस अजनबी आदमी ने पिंड दे लोकां नूं की पुछया सी? आंसर है उस अजनबी आदमी ने पिंड दे लोकां नूं पुछया, भाई मैं जल्ली दे घर जाना है। दूसरा क्वेश्चन, एक बुजुर्ग ने उस गल नूं संभालदिआं की कहा सी? आंसर है भाई गुस्सा ना करी, जल्ली होरां दे टब्बर दी अल चोर है, चल मैं तैनूं उहनां दे घर छड्ड आउणा हां। इहदा आंसर है। तीसरा है वह आदमी की करन आया सी? रिश्ता जोड़न। चौथा क्वेश्चन, उस बुजुर्ग नूं पिंड विच रिश्ता ना होंदा की होया? दुख होया। पंजवां क्वेश्चन, सियाणी उम्र वाले बुजुर्ग ने उत्थे बैठे लोगों को संबोधित किया? उस बुजुर्ग ने कहा सी कि जे कोई ओपरा आदमी शामिल हो जाए तो सानू मूँह संभाल के गल करनी चाहिए है। तो बेटा जी, ये साढ़े स्मॉल क्वेश्चन आंसर। इस तो बाद हम लोंग क्वेश्चन आंसर देखो। इन्हां दे मैं पेज नंबर मार्क किए हुए हैं। पहला है हेठ लिखे प्रश्नों के उत्तर वे रूप, जो पहला क्वेश्चन है उस बुजुर्ग ने उस अजनबी नूं चोरां दी आल दा स्पष्टीकरण किवें दिता? ये तुसीं देखो पेज नंबर 54 है। तो तुसीं पेज नंबर 54 ते लास्ट जिहड़ा देखो, भाई इस बारे का कोई पक्का पता नहीं, इत्थों तुसीं शुरू करना ते ये पैरा जिथे जिहड़ा वो खत्म हो रहा। ठीक है, ये पेज नंबर 54 ते असीं इत्थों शुरू करना भाई तों ते इत्थे जिहड़ा खत्म हो रहा। ठीक है बेटा जी, नैक्सट है कि उस बजुर्ग वह बजुर्ग अपनी अल कुल्ले दे बारे की सोचन लगा सी? पेज नंबर 55, पेज नंबर 55 तो तुसी देखो यह जिहड़ी घटना है, वह अपने परिवार की अल बारे सोचता है। इत्थों तुसी शुरू करना ते लास्ट लाइन जिहड़ी है कि पर कुल्ले का नाम साडी कुल नाल पक्का ही जुड़ गया। ये तुसी देख लो, इत्थों ही शुरू करना है ते इत्थे असी साडा जिहड़ा क्वेश्चन दा आंसर जिहड़ा वो खत्म हो जाएगा। नैक्सट है
ਸਿਆਣੀ ਉਮਰ ਦੇ ਬਜ਼ੁਰਗ ਨੇ ਜੋ ਨਸੀਹਤ ਦਿੱਤੀ ਸੰਖੇਪ ਵਿੱਚ ਲਿਖੋ। ਪੇਜ ਨੰਬਰ 56 56 ਪੇਜ ਨੰਬਰ 'ਤੇ ਤੁਸੀਂ ਅਗਰ ਗੱਲ ਕਰੋ ਤਾਂ ਲਾਸਟ ਪੈਰਾ, ਇਹ ਗੱਲ ਸੁਣ ਕੇ ਸਭ ਨੂੰ ਸ਼ਰਮਿੰਦਗੀ ਹੋਈ ਅਤੇ ਉਹ ਇੱਕ ਬਜ਼ੁਰਗ ਤੋਂ ਰਿਹਾ ਨਾ ਗਿਆ। ਇੱਥੋਂ ਹੀ ਸ਼ੁਰੂ ਕਰਨਾ ਅਤੇ ਖਤਮ ਜਿਹੜਾ ਉਹ ਨੈਕਸਟ ਪੇਜ 'ਤੇ ਜਾ ਕੇ ਇਹ ਜਿਹੜਾ ਕਿ ਹਮੇਸ਼ਾ ਹੀ ਗੱਲਬਾਤ ਕਰਦੇ ਹਾਂ ਜਾਂ ਆਮ ਵਿਚਾਰ ਵਿੱਚ ਸਾਨੂੰ ਉਮਰ ਅਤੇ ਰਿਸ਼ਤੇ ਦਾ ਖਿਆਲ ਰੱਖਣਾ ਚਾਹੀਦਾ ਹੈ। ਇੱਥੋਂ ਤੱਕ ਯਾਨੀ ਇਸ ਪੇਜ ਤੋਂ ਸ਼ੁਰੂ ਕਰਕੇ, ਠੀਕ ਹੈ, ਇੱਥੋਂ ਔਰ ਖਤਮ ਜਿਹੜਾ ਆ ਨੈਕਸਟ ਪੇਜ 'ਤੇ ਇਹ ਚੀਜ਼ 'ਤੇ ਖਤਮ ਹੋ ਗਿਆ। ਤਾਂ ਬੇਟਾ ਜੀ, ਇਹ ਸੀ ਤੁਹਾਡੇ ਲੌਂਗ ਕੁਸ਼ਚਨ ਆਂਸਰ। ਮੁਹਾਵਰੇ ਅਤੇ ਸ਼ਬਦ ਤੁਸੀਂ ਜਿਹੜੇ ਖੁਦ ਆਪਣੇ ਸੋਚ ਸਮਝ ਦੇ ਅਕੋਰਡਿੰਗ ਜਿਹੜੇ ਵਾਕ ਜਿਹੜੇ ਤੁਸੀਂ ਖੁਦ ਬਣਾਉਣੇ ਆ। ਖਾਲੀ ਥਾਵਾਂ, ਕੁਝ ਲੋਕ ਪਿੰਡ ਦੇ ਪੱਕੇ ਦਰਵਾਜ਼ੇ ਦੇ ਥੜੇ ਉੱਤੇ ਬੈਠੇ ਸਨ। ਜੱਲੀ ਹੋਰਾਂ ਦੇ ਟੱਬਰ ਦੀ ਆਲਸੀ ਚੋਰਾਂ ਦੇ, ਕਿਸੇ ਰਿਸ਼ਤੇਦਾਰ ਨੇ ਇਸ ਦੇ ਮੁੰਡੇ ਦੀ ਦੱਸ ਪਾਈ, ਉਹ ਸੱਜਣ ਪੱਲਾ ਛੁਡਾ ਕੇ ਖਿਸਕ ਗਿਆ। ਭਾਵੇਂ ਉਸ ਕੋਲ ਚਾਰ ਕੋਠੀਆਂ ਹਨ, ਫਿਰ ਵੀ ਲੋਕ ਉਹਨਾਂ ਨੂੰ ਕੁੱਲੇ ਵਾਲੇ ਆਖਦੇ ਹਨ। ਨੈਕਸਟ ਬੇਟਾ ਜੀ, ਸਾਡੇ ਕੋਲ ਵਿਆਕਰਨ ਦਾ ਬਹੁ ਵਿਕਲਪੀ ਪ੍ਰਸ਼ਨ ਹੈ। ਅਜਨਬੀ ਦਾ ਵਿਰੋਧੀ ਸ਼ਬਦ ਕੀ ਹੈ? ਜਾਣਕਾਰ ਆਏਗਾ। ਬਜ਼ੁਰਗ ਦਾ ਸਮਾਨਾਰਥਕ ਸ਼ਬਦ ਕੀ ਹੈ? ਬੁੱਢਾ ਆਏਗਾ। ਤੀਸਰਾ ਹੈ, ਇਹ ਬਹੁਤ ਵੱਡਾ ਪਿੰਡ ਹੈ, ਪਿੰਡ ਇੱਥੇ ਕਿਆ ਨਹੀਂ ਸੀ, ਪਿੰਡ ਹਾਣਾ ਸ਼ਬਦ 'ਚ ਕੁਸ਼ਚਨ ਦੇ ਵਿੱਚ ਨਾਮ ਕੀ ਹੈ? ਨਾਮ ਉਹ ਆਂਸਰ ਜਿਹੜਾ ਪਿੰਡ ਹੋਏਗਾ। ਇਹ ਗੋਰੀ ਕੁੜੀ ਹੈ, ਇਹ 'ਚੋਂ ਵਾਕ ਵਿੱਚ ਗੋਰੀ ਸ਼ਬਦ ਕੀ ਹੈ? ਵਿਸ਼ੇਸ਼ਣ ਹੈ। ਮੈਂ ਅਸੀਂ ਪੁਰਖਵਾਚਕ ਪੜਨਾਮ ਕਿਹੜੀ ਕਿਸਮ ਹੈ? ਉੱਤਮ ਪੁਰਖ। ਅੱਗੇ ਹੈ, ਹੇਠ ਲਿਖੇ ਵਾਕਾਂ ਵਿੱਚੋਂ ਨਾਮ ਚੁਣੋ। ਜਿੱਦਾਂ ਹੁਣ ਪਹਿਲਾਂ ਹੈ, ਉਹ ਕੁੜੀ ਰੱਸੀ ਟੱਪ ਚੁੱਕੀ ਹੈ, ਕੁੜੀ ਅਤੇ ਰੱਸੀ ਵਾਕ ਹਨ। ਦੂਸਰਾ ਹੈ, ਸਚਿਨ ਨੇ ਸੈਂਕੜਾ ਮਾਰਿਆ, ਸਚਿਨ ਅਤੇ ਸੈਂਕੜਾ ਵਿੱਚ ਵਾਕ ਹੈ, ਨਾਮ ਸੋਰੀ। ਸ਼੍ਰੀਲੰਕਾ ਦੀ ਟੀਮ ਹਾਰ ਗਈ, ਸ਼੍ਰੀਲੰਕਾ ਅਤੇ ਟੀਮ, ਇਹ ਨਾਮ ਹਨ। ਅੱਗੇ ਹੈ, ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਸਨ, ਗੁਰੂ ਨਾਨਕ ਦੇਵ ਜੀ ਅਤੇ ਗੁਰੂ ਜਿਹੜੇ ਨਾਮ ਹਨ। ਮੱਝਾਂ ਗਾਵਾਂ ਦਾ ਵਗ ਜਾਂਦਾ ਹੈ, ਮੱਝਾਂ ਗਾਵਾਂ ਦੇ ਵਗ ਜਿਹੜੇ ਨਾਮ ਹਨ। ਸੋਨਾ ਬਹੁਤ ਮਹਿੰਗਾ ਹੋ ਚੁੱਕਾ ਹੈ, ਸੋਨਾ ਇਹਦੇ 'ਚ ਨਾਮ ਆ। ਤਾਂ ਬੇਟਾ ਜੀ, ਪਿਛਲੀ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀ ਕਿ ਜਿੰਨੇ ਵੀ ਅਸੀਂ ਰਚਨਾਤਮਕ ਗਤੀਵਿਧੀਆਂ ਅਤੇ ਯੋਗਤਾ ਪਰ ਕੀਤਾ ਸੀ, ਇਹ ਅਸੀਂ ਸਟੂਡੈਂਟਸ ਨੇ ਆਪਣੀ ਸੋਚ ਸਮਝ ਦੇ ਅਕੋਰਡਿੰਗ ਜਿਹੜਾ ਉਹ ਕਰਨੇ ਹੁੰਦੇ ਨੇ। ਫਿਰ ਵੀ ਇੱਥੇ ਅਸੀਂ ਡਿਸਕਸ਼ਨ ਕਰ ਲੈਂਦੇ ਹਾਂ, ਫਿਰ ਤੁਸੀਂ ਇਹਨੂੰ ਖੁਦ ਆਪਣੀ ਸੋਚ ਸਮਝ ਦੇ ਅਕੋਰਡਿੰਗ ਕਰਨਾ। ਹੁਣ ਦੇਖੋ, ਕਿਸੇ ਪਿੰਡ ਵਾਲੇ ਕੋਲੋਂ ਉੱਥੋਂ ਦੀਆਂ 10 ਅੱਲਾਂ ਦੇ ਨਾਂ ਦੇਖੋ। ਹੁਣ ਵੈਸੇ ਵੀ 57 ਪੇਜ ਨੰਬਰ 'ਤੇ ਤੁਸੀਂ ਦੇਖੋ ਅਤੇ ਇੱਥੇ ਚੈਪਟਰ ਦੇ ਵਿੱਚ ਹੀ 10 ਅੱਲਾਂ ਦੇ ਨਾਮ 'ਤੇ ਨੇ, ਕੁਛ ਅੱਲਾਂ ਦੇ ਨਾਮ ਜਿਹੜੇ ਆ ਇਹਨਾਂ ਨੇ ਦੱਸੇ ਹੋਏ ਨੇ। ਤੁਸੀਂ ਇਹਦੇ ਵਿੱਚ ਦੇਖੋ, ਸਾਧਾਂ ਦੇ, ਕਿਸੇ ਨੂੰ ਡਾਕੂਆਂ ਦੇ, ਕਿਸੇ ਨੂੰ ਛੜਿਆਂ ਦੇ, ਇਹ ਅੱਲਾਂ ਦੇ ਨਾਮ ਜਿਹੜੇ ਉਹ ਲਿਖੇ ਆ। ਤੁਹਾਡੇ ਆਸ ਪਾਸ ਵੀ ਜੇ ਤੁਹਾਨੂੰ ਕੋਈ ਲੱਗਦਾ ਹੈ ਕੋਈ ਅੱਲਾਂ ਹੈ ਨੇ, ਕਿਸੇ ਦਾ ਨਾਮ ਇੱਦਾਂ ਰੱਖਿਆ ਗਿਆ, ਤੁਸੀਂ ਉਹ ਵੀ ਨਾਮ ਐਡ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਪਿੱਛੋਂ ਜਿਹੜੀਆਂ ਨਾਮ ਹੈ ਉਹ ਤੁਸੀਂ ਲਿਖ ਕੇ ਦੇਖ ਸਕਦੇ ਹੋ। ਕੋਈ 10 ਅੱਲਾਂ ਦੇ ਨਾਮ ਤੁਸੀਂ ਜਿਹੜੇ ਲਿਖ ਸਕਦੇ। ਪਿੰਡ ਵਾਲੇ ਇਹ ਅੱਲ ਕਿਉਂ ਰੱਖਦੇ ਸਨ? ਹੁਣ ਦੇਖੋ ਜੀ, ਪਿੰਡ ਵਾਲੇ ਇਹ ਅੱਲ ਜਿਹੜੇ ਇਸ ਕਰਕੇ ਰੱਖਦੇ ਸਨ ਕਿਉਂਕਿ ਹੋ ਸਕਦਾ ਆ ਜਿਸ ਅੱਲ 'ਤੇ ਉਹਨਾਂ ਦਾ ਨਾਮ ਪਿਆ ਹੋ, ਉਹ ਜਿੱਦਾਂ ਹੁਣ ਫੋਰ ਐਗਜ਼ਾਮਪਲ ਪਿੱਛੇ ਹੀ ਚੈਪਟਰ ਦੇ ਵਿੱਚ ਪੜ੍ਹਿਆ ਚੋਰਾਂ ਦੇ ਲਿਖਿਆ ਸੀ, ਅਤੇ ਚੋਰਾਂ ਦਾ ਹੋ ਸਕਦਾ ਉਹ ਪਿਛਲੇ ਬਜ਼ੁਰਗ ਜਿਹੜੇ ਸੀ ਸਿਆਣੇ ਸੀ ਚੋਰੀਆਂ ਕਰਦੇ, ਹੁਣ ਤਾਂ ਕਰਕੇ ਉਹਨਾਂ ਦਾ ਨਾਮ ਚੋਰ ਪੈ ਗਿਆ। ਯਾਨੀ ਉਹ ਜੋ ਕੰਮ ਧੰਦਾ ਕਰਦੇ ਸੀ ਉਹਨਾਂ ਦੇ ਕੰਮ ਧੰਦੇ ਦੇ ਉੱਪਰ ਹੀ ਉਹਨਾਂ ਦੀ ਅੱਲ ਜਿਹੜੀ ਸੀ ਉਹ ਜਾਂ ਨਾਂ ਜਿਹੜਾ ਸੀ ਉਹ ਰੱਖਿਆ ਜਾਂਦਾ ਸੀ। ਇਹਨੂੰ ਤੁਸੀਂ ਇਸ ਦੇ ਅਕੋਰਡਿੰਗ ਲਿਖ ਲੈਣਾ। ਅੱਗੇ ਆ, ਅੱਜ ਵਿਗਿਆਨ ਦੇ ਯੁੱਗ ਵਿੱਚ ਵਹਿਮਾਂ ਭਰਮਾਂ ਦੀ ਕੋਈ ਥਾਂ ਨਹੀਂ ਹੈ, ਕੋਈ 10 ਵਹਿਮ ਭਰਮ ਮੰਨ ਲਿਓ। ਹੁਣ ਦੇਖੋ, ਵਹਿਮ ਕਿ ਜਿੱਦਾਂ ਬਿੱਲੀ ਰਸਤਾ ਕੱਟ ਗਈ, ਠੀਕ ਹੈ ਜੀ, ਅਸੀਂ ਕਿਤੇ ਜਾ ਰਹੇ ਹਾਂ ਪਿੱਛੋਂ ਨਿਸ਼ ਮਾਰਦੇ ਨੇ, ਫਿਰ ਮੰਗਲਵਾਰ ਵੀਰਵਾਰ ਕਹਿੰਦੇ ਕੱਪੜੇ ਨਹੀਂ ਧੋਣੇ, ਵਾਲ ਨਹੀਂ ਕਟਵਾਉਣੇ। ਇਸ ਤਰੀਕੇ ਦੇ ਤੁਸੀਂ ਕੋਈ 10 ਵਹਿਮ ਭਰਮਾਂ ਦੇ ਨਾਮ ਤੁਸੀਂ ਜਿਹੜੇ ਉਹ ਲਿਖਣੇ ਆ ਜੋ ਤੁਹਾਡੇ ਆਲੇ ਦੁਆਲੇ ਜਾਂ ਘਰਾਂ ਦੇ ਵਿੱਚ ਇਸ ਤਰੀਕੇ ਨਾਲ ਕੋਈ ਵੀ ਹਲਚਲ ਹੁੰਦੀ ਹੈ। ਅਤੇ ਕਿਸੇ ਪਿੰਡ ਦੀ ਸੈਰ ਕਰੋ, ਉਸ ਬਾਰੇ 10 ਗੱਲਾਂ ਲਿਖੋ। ਹੁਣ ਫੋਰ ਐਗਜ਼ਾਮਪਲ ਅਸੀਂ ਜਸ ਲਾਸਟ ਗੱਲ ਕੀਤੀ ਚੈਪਟਰ 'ਤੇ, ਇਸ ਪਿੰਡ ਦੀ ਵੀ ਗੱਲ ਤੁਸੀਂ ਕੋਈ 10 ਚੰਗੀਆਂ, 5 ਮਾੜੀਆਂ, ਕੋਈ ਚੰਗੀਆਂ ਗੱਲਾਂ ਲਿਖ ਦਿਓ। ਜਾਂ ਆਪਣੇ ਪਿੰਡ ਦੇ ਵਿੱਚ ਕੋਈ ਵੀ ਤੁਹਾਡੇ ਗੱਲਬਾਤ ਹੋਈ ਹੈ, ਕੋਈ ਪਿੰਡ ਹੈ ਆ, ਕੋਈ ਅੱਛਾ ਸਕੂਲ ਹੈ, ਡਿਸਪੈਂਸਰੀ ਹੈ, ਲਾਇਬ੍ਰੇਰੀ ਹੈ, ਉਸ ਪਿੰਡ ਬਾਰੇ ਕੋਈ ਵੀ ਗੱਲਬਾਤ ਤੁਸੀਂ ਜਿਹੜੀ ਉਹ ਲਿਖ ਸਕਦੇ। ਕੋਈ 10 ਗੱਲਾਂ ਤੁਸੀਂ ਲਿਖਣੀਆਂ ਆਪਣੇ ਪਿੰਡ ਬਾਰੇ। ਪਿੰਡ ਦਾ ਜਲਵਾਯੂ ਸ਼ਹਿਰਾਂ ਨਾਲੋਂ ਵਧੀਆ ਹੁੰਦਾ ਹੈ, ਕਿਵੇਂ? ਹੁਣ ਦੇਖੋ ਜੀ, ਸ਼ਹਿਰਾਂ ਵਿੱਚ ਜਿਹੜੀਆਂ ਬਹੁਤ ਸਾਰੇ ਆਵਾਜਾਈ ਦੇ ਸਾਧਨ ਨੇ, ਫੈਕਟਰੀਆਂ ਚੱਲਦੀਆਂ ਨੇ, ਗੱਡੀਆਂ ਮੋਟਰਾਂ ਨੇ, ਉਹਦੇ ਨਾਲ ਜਿਹੜਾ ਆ ਸ਼ਹਿਰਾਂ ਦਾ ਵਾਤਾਵਰਨ ਥੋੜ੍ਹਾ ਪ੍ਰਦੂਸ਼ਿਤ ਹੈ। ਪਿੰਡ ਵਿੱਚ ਜਿਹੜਾ ਇਹ ਸਭ ਚੀਜ਼ਾਂ ਦੀ ਹੈ ਨੇ ਪਰ ਘੱਟ ਨੇ।
इस करके ये एक चीज़ा ने जिद करके शहर नालों पिंड का जलवायु जोड़ा वातावरण जोड़ा है वह साफ सुथरा है। तो बेटा जी ये इस चैप्टर के बैक एक्सरसाइज क्वेश्चन आंसर। तुसी अपनी जी नोटबुक है नोटबुक के उपर जोड़ा है इस चैप्टर का ये शब्द अर्थ तुसी लिखने ने। उस तो बाद फिर ये जोड़े बहुविकल्पी प्रश्न में तुसी रहन दियो समॉल क्वेश्चन आंसर लोंग क्वेश्चन आंसर वाक खाली थान यह जोड़े समॉल क्वेश्चन आंसर लोंग क्वेश्चन आंसर वाक ये अपनी नोटबुक पर लिखने ने। नाल ही तुसी जिहड़े ये रचनात्मक गतिविधियां की योग्यता परखने ये भी तुसी अपनी नोटबुक के उपर तुसी जिहड़ा इहनूं लिखने ने। तो बेटा जी इहनूं लिखो फिर बार बार इहनूं रिवाइज़ करो। थैंक यू।